ਜਿਹੜੀ ਤੁਸੀਂ ਗੱਲ ਮਸ਼ੀਨ ਦੀ ਕੀਤੀ ਹੈ ਕੋਵਿਡ ਟੈਸਟ ਦੀ, ਜਿਹੜੀ ਅਰਜੈਂਟ ਜਿਹੜਾ ਆਪਾਂ ਕਰਨਾ ਹੈਗਾ ਅਤੇ ਜਿਹੜਾ ਇਹਦੇ 'ਚ ਪੋਜ਼ੀਟਿਵ ਟੈਸਟ ਹੈਗਾ ਉਸ ਦਾ ਰਿਜ਼ਲਟ 5 ਮਿੰਟ ਬਾਅਦ ਆ ਜਾਂਦਾ, ਜਿਹੜਾ ਨੈਗੇਟਿਵ ਉਹਨੂੰ 15 ਮਿੰਟ ਲੱਗਦਾ। ਦੂਜੀ ਗੱਲ, ਬਿਲਕੁਲ ਪਹਿਲੀ ਮਸ਼ੀਨ ਹੈਗੀ ਹੈ, ਲੇਟੈਸਟ ਟੈਕਨੋਲੋਜੀ ਹੈਗੀ ਹੈ। ਇਹਦੇ ਨਾਲ ਸਾਨੂੰ ਜਿਸ ਤਰ੍ਹਾਂ ਫੀਲਡ ਦੇ ਵਿੱਚ ਕਈ ਵਾਰੀ ਕੀ ਹੁੰਦਾ ਕਿ ਪੇਸ਼ੈਂਟ ਜ਼ਿਆਦਾ ਸਿੱਕ ਹੁੰਦਾ, ਜਿਹੜੇ ਬੰਦੇ ਉਹਨੂੰ ਲੈ ਕੇ ਵੀ ਆਉਂਦੇ ਨੇ ਉਹਨਾਂ ਬੰਦਿਆਂ ਨੂੰ ਵੀ ਕਈ ਵਾਰੀ ਕੋਵਿਡ ਹੋਣ ਦਾ ਚਾਂਸ ਹੋ ਜਾਂਦਾ। ਅਤੇ ਉਹਨੂੰ ਅਸੀਂ ਪਿੰਡਾਂ 'ਚ ਵੀ ਲਿਜਾ ਸਕਦੇ ਹਾਂ, ਪੋਰਟੇਬਲ ਹੈਗੀ ਹੈ ਅਤੇ ਬੜੀ ਫਾਸਟ ਹੈਗੀ ਹੈ, 30 ਟੈਸਟ ਪਰ ਡੇ ਕਰ ਸਕਦੀ ਹੈ। ਅਤੇ ਇਹਦੇ ਨਾਲ ਜਿਸ ਹਿਸਾਬ ਕੋਲ ਜ਼ਿਆਦਾ ਜਿਵੇਂ ਮੈਕਰੋ ਕੰਟੇਨਮੈਂਟ ਜ਼ੋਨ ਹੈਗਾ ਉਸ ਜਗ੍ਹਾ 1-2 ਮਸ਼ੀਨਾਂ ਇਹੋ ਜਿਹੀਆਂ ਲਗਾਈਆਂ ਜਾਣ ਤਾਂ ਉਹਨੂੰ ਅਸੀਂ ਜਲਦੀ ਕਵਰ ਕਰ ਸਕਦੇ ਹਾਂ। ਅਤੇ ਉਹ RT-PCR ਜਿਹੜਾ ਰਿਜ਼ਲਟ ਹੈ ਅਸੀਂ ਲੈਬ 'ਤੇ ਭੇਜਦੇ ਹਾਂ, ਉਹਨੂੰ ਘੱਟੋ ਘੱਟ 24 ਘੰਟੇ ਉੱਥੇ ਲੱਗ ਜਾਂਦੇ ਨੇ। ਅਤੇ ਇਹਦੇ ਨਾਲ ਸਾਨੂੰ ਬੰਦੇ ਦੀ ਨੈਗੇਟਿਵ ਨੈਗੇਟਿਵਿਟੀ ਅਤੇ ਪਲੱਸ ਪੋਜ਼ੀਟਿਵਿਟੀ ਦਾ ਨਾਲੇ ਸਰ, ਜਿਸ ਤਰੀਕੇ ਦੇ ਨਾਲ ਹੁਣ ਪ੍ਰਮਾਣ ਪੱਤਰ ਦੇ ਉੱਪਰ ਅਤੇ ਪ੍ਰਧਾਨ ਮੰਤਰੀ ਦੇ ਜਿਹੜੇ ਫੋਟੋ ਹਟਾਈ ਗਈ ਹੈ ਔਰ ਆਪਣਾ ਪੰਜਾਬ ਤੀਸਰਾ ਸੂਬਾ ਬਣ ਗਿਆ ਇਸ ਦੇ ਵਿੱਚ, ਇਸ ਤਰ੍ਹਾਂ ਕੋਈ ਅਸੀਂ ਫੋਟੋ ਹਟਾਈ ਨਹੀਂ, ਕੋਈ ਅਸੀਂ ਲਾਈ ਨਹੀਂ, ਜੋ ਜੋ ਹੈ ਅਕੋਰਡਿੰਗ ਟੂ ਉਹਦੇ ਮੁਤਾਬਕ ਕੰਮ ਚੱਲ ਰਿਹਾ। ਨਹੀਂ ਕੋਈ ਨਹੀਂ ਕੀਤੀ, ਬਿਲਕੁਲ ਨਹੀਂ ਕੀਤਾ, ਕੋਈ ਐਸਾ ਕੰਮ ਨਹੀਂ ਕੀਤਾ। ਲੇਕਿਨ ਜਿਹੜੇ ਸਟੇਟ ਦੇ ਸਾਡੇ ਹੈੱਡ ਹੁੰਦੇ ਨੇ ਹਮੇਸ਼ਾ ਆਮ ਤੌਰ 'ਤੇ ਸਟੇਟ ਹੀ ਉਹ ਕਰਦਾ ਹੈਗਾ ਅਤੇ ਸਟੇਟ ਦਾ ਹੈੱਡ ਹੀ ਹੁੰਦਾ, ਲੇਕਿਨ ਪ੍ਰਧਾਨ ਮੰਤਰੀ ਜੋ ਹਰ ਜਗ੍ਹਾ 'ਤੇ ਫੋਟੋ ਲੱਗੀ ਹੁੰਦੀ। ਸਰ ਸਾਹਿਬ, ਜਿਹੜੀ ਕੱਲ੍ਹ ਤੋਂ ਨਾ SDPC ਵੱਲੋਂ ਇੱਕ ਵੈਕਸੀਨੇਸ਼ਨ ਡਰਾਈਵ ਸ਼ੁਰੂ ਕਰਾਈ ਜਾ ਰਹੀ ਹੈ, ਹੁਣ ਵਿਰੋਧੀ ਧਿਰ ਦਾ ਸਵਾਲ ਇਹ ਚੱਕਿਆ ਜਾ ਰਿਹਾ ਕਿ ਜੇ ਉਹ ਵੈਕਸੀਨੇਸ਼ਨ ਕਰਵਾ ਸਕਦੇ ਨੇ ਅਵੇਲੇਬਲ, ਤਾਂ ਸਰਕਾਰ ਦੇ ਕੋਲ ਕਿਉਂ ਲਿਮਿਟਡ ਕੋਟਾ ਹੈ, ਕਿਉਂ? ਤੁਹਾਨੂੰ ਸ਼ਾਇਦ ਇਹ ਪਤਾ ਨਹੀਂ ਹੈਗਾ ਕਿ ਸਰਕਾਰ ਨੇ ਪੂਰਾ ਪੰਜਾਬ ਦੇਖਣਾ ਹੁੰਦਾ। ਅਤੇ ਦੂਜੀ ਗੱਲ ਇਹ ਕਿ ਅਸੀਂ ਤੱਕ ਹੁਣ ਤੱਕ 48 ਲੱਖ ਦੇ ਮੇਰੇ ਖਿਆਲ 'ਚ ਆਲਮੋਸਟ ਅਸੀਂ ਬੰਦਿਆਂ ਨੂੰ ਜਿਹੜੀ ਵੈਕਸੀਨ ਲਗਾ ਚੁੱਕੇ ਹਾਂ ਔਰ ਜਿੰਨੀ ਸਾਨੂੰ ਮਾਤਰਾ ਮਿਲਦੀ ਆ ਉਸ ਤੋਂ ਵੱਧ ਅਸੀਂ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਜੇ ਕੋਈ ਬੰਦਾ ਅੱਜ ਕਹੇ ਕਿ ਮੈਂ ਸ਼ੁਰੂ ਕਰਕੇ, ਬੜੀ ਚੰਗੀ ਗੱਲ ਆ, ਵੈਸੇ ਦੇਰ ਹੈ ਦਰੁਸਤ ਹੈ ਕਿ ਜਿਹੜਾ ਕੰਮ ਇਹਨਾਂ ਨੂੰ 1.25 ਸਾਲ ਪਹਿਲਾਂ ਉਹ ਹੁਣ ਕਰਨ ਲੱਗੇ ਨੇ ਉਹ, ਔਰ ਜਿਹੜਾ ਸਰਕਾਰ ਦਾ ਕੰਮ ਹੈ ਪੂਰਾ ਪ੍ਰੋਪਰ ਪ੍ਰੋਸੀਜਰ ਨਾਲ ਹੈ, ਜੋ ਸਾਨੂੰ ਐਲੋਕੇਸ਼ਨ ਉੱਥੋਂ ਮਿਲਦੀ ਹੈ, ਜੋ ਦਵਾਈ ਐਲੋਕੇਟ ਹੁੰਦੀ ਹੈ ਇਹ ਸੈਂਟਰ ਗੌਰਮੈਂਟ ਦੇ ਹੱਥ ਵਿੱਚ ਹੈਗਾ। ਉਹਦੇ 'ਚ ਕੀ ਆ, 50% ਜਿਹੜੀ ਦਵਾਈ ਹੈ ਉਹਨਾਂ ਨੇ ਆਪਣੇ ਉਸ 'ਤੇ ਰੱਖੀ ਹੁੰਦੀ ਹੈ, ਆਪਣੇ ਪ੍ਰਿਵਿਊ 'ਚ ਕਿ ਜਿਹਨੂੰ ਮਰਜ਼ੀ ਦੇ ਨਾ ਦੇਣ, ਠੀਕ ਹੈ, 50% ਡਿਸਟ੍ਰੀਬਿਊਟ ਕਰਨੀ ਹੁੰਦੀ ਹੈ। ਅਤੇ ਜਿਹੜੀ ਅਸੀਂ ਵੀ ਪਰਚੇਜ ਕਰਦੇ ਹੈਗੇ ਹਾਂ ਉਹ ਸਾਡੇ ਕੋਟੇ ਤੋਂ ਸੈਪਰੇਟ ਹੈਗੀ ਹੈ। ਸਿੱਧੂ ਸਾਹਿਬ, ਤੀਸਰੀ ਵੇਵ ਦੀ ਗੱਲ ਕੀਤੀ ਜਾ ਰਹੀ ਹੈ, ਕਿੰਨਾ ਤਿਆਰ ਹੈ ਪੰਜਾਬ? ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਨੇ ਪਹਿਲੀ ਵੇਵ, ਸੈਕਿੰਡ ਵੇਵ ਦੇ ਵਿੱਚ ਪਰਮਾਤਮਾ ਸੁੱਖ ਰੱਖੇ ਕਾਫੀ ਅੱਛੇ ਸਾਡੇ ਰਿਜ਼ਲਟ ਨੇ, ਪਰ ਥੋੜ੍ਹਾ ਅਫਸੋਸ ਹੈ ਕਿ ਮੌਤਾਂ ਹੋ ਰਹੀਆਂ ਨੇ, ਇਹਦੇ 'ਚ ਥੋੜ੍ਹੀ ਜਿਹੀ ਲੋਕਾਂ ਦੀ ਲਾਪਰਵਾਹੀ। ਅੱਜ ਵੀ ਮੈਂ ਇਹ ਕਹਿ ਸਕਦਾ ਕਿ ਬਹੁਤ ਸਾਰੇ ਜਗ੍ਹਾ 'ਤੇ ਲੋਕ ਜਿਹੜਾ ਇੰਜੈਕਸ਼ਨ ਹੈ ਵੈਕਸੀਨ ਦਾ ਉਹ ਲਾਉਣ ਤੋਂ ਪਰਹੇਜ਼ ਕਰਦੇ ਨੇ, ਜਾਂ ਫਿਰ ਜਿਹੜੇ ਪਿੰਡਾਂ ਦੇ ਲੋਕ ਬੈਠੇ ਨੇ ਉਹ ਆਪਣਾ ਈਵਨ ਸੈਂਪਲ ਦੇਣ ਤੋਂ ਪਰਹੇਜ਼ ਕਰਦੇ ਨੇ। ਅਤੇ ਜਦੋਂ ਅਸੀਂ ਹੁਣ ਪਿੰਡਾਂ ਦੇ ਵਿੱਚ ਤਕਰੀਬਨ ਕੋਈ ਅਸੀਂ 37 ਲੱਖ ਜਿਹੜੇ ਆਪਣਾ ਹੋ ਸੀਗੇ, 1 ਕਰੋੜ ਕੁਛ ਅਸੀਂ ਹੁਣ ਸਰਵੇ ਕਰ ਚੁੱਕੇ ਹਾਂ, ਉਹਦੇ ਵਿੱਚੋਂ ਜਿਹੜੇ ਸਾਡੇ ਪੋਜ਼ੀਟਿਵ ਕੇਸ 4000 ਦੇ ਕਰੀਬ ਆਏ ਸੀ ਅਤੇ 622 ਲੜਕੀਆਂ ਵੀ ਜਿਹੜੀਆਂ ਪ੍ਰੈਗਨੈਂਟ ਸੀਗੀਆਂ ਉਹ ਵੀ ਪੋਜ਼ੀਟਿਵ ਪਾਈਆਂ ਗਈਆਂ ਨੇ। ਲੇਕਿਨ ਅਸੀਂ ਉਹਨੂੰ ਅਸੀਂ ਡੋਰ ਸਟੈਪ ਤੱਕ ਲੈ ਗਏ ਹਾਂ ਅਤੇ ਅਸੀਂ ਅਗਲੇ 31 ਮਈ ਤੱਕ ਸਾਰਾ ਪੰਜਾਬ ਵਾਲ ਉਸ ਕਵਰ ਕਰ ਲਾਂਗੇ। ਦੇਖੋ ਜੀ, ਪ੍ਰਾਈਵੇਟ ਸੁਣੋ ਸੁਣੋ, ਪ੍ਰਾਈਵੇਟ ਹਸਪਤਾਲਾਂ 'ਤੇ ਬਹੁਤ ਸ਼ਿਕੰਜਾ ਕੱਸਤਾ ਸੀ, ਤੁਹਾਨੂੰ ਪਤਾ ਹੋਣਾ, ਕੱਲ੍ਹ ਵੀ ਜਿਹੜਾ ਮੇਓ ਹੋਸਪਿਟਲ ਆ ਉਹਦੇ ਖਿਲਾਫ਼ ਕਾਰਵਾਈ ਹੋਈ ਹੈ, ਬਾਕੀ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਵੀ ਆ, ਲੁਧਿਆਣੇ ਵਿੱਚ ਵੀ ਆ, ਜਿਸੇ ਸਾਡੇ ਨੌਲੇਜ ਜਿਹੜੀ ਕਿਸ ਜੀਰਕਪੁਰ 'ਚ ਵੀ ਹੋਈ ਹੈ। ਲੇਕਿਨ ਅਸੀਂ ਕਿਸੇ ਨੂੰ, ਜਿਹੜਾ ਬੰਦਾ ਇਸ ਵੇਲੇ ਲੋਕਾਂ ਦੀ ਲੁੱਟ ਕਰਦਾ ਉਹਨੂੰ ਬਖਸ਼ਣਾ ਨਹੀਂ ਕਿਸੇ ਨੂੰ। ਸਰ, ਅਕਾਲੀ ਦਲ ਵੱਲੋਂ ਇੱਕ ਆਰੋਪ ਲਗਾਇਆ ਗਿਆ ਕਿ ਕੋਵਾਸ਼ੀਲਡ ਕੋਵਾ ਵੈਕਸੀਨ ਦੀ ਖਰੀਦਣ ਦੀ ਜਗ੍ਹਾ ਜਿਹੜੀ ਪੰਜਾਬ ਗਵਰਨਮੈਂਟ ਹੈ ਉਹ ਗਲੋਬਲ ਜਿਹੜੀਆਂ ਫਰਮਸ ਹੈਗੀਆਂ ਉਹਨਾਂ ਕੋਲ ਵੈਕਸੀਨ ਲੈ ਰਹੀਆਂ ਜਿਹਨੂੰ ਕੋਈ ਮਾਨਤਾ ਨਹੀਂ ਮਿਲੀ। ਬਿਲਕੁਲ ਗਲਤ ਕਹਿ ਰਹੇ ਨੇ, ਸਾਰੇ ਵਾਰਡ 'ਚ ਫੇਮਸ ਮੈਡੀਸਨ ਹੈਗੀਆਂ ਨੇ, ਅਸੀਂ ਤਾਂ ਇਹ ਕਹਿੰਦਾ ਵੀ ਜਲਦੀ ਕਵਰ ਹੋਏ, ਅਤੇ ਅੱਜ ਜੇ ਅਮਰੀਕਾ ਦੇ ਲੋਕ 90% ਸੇਫ ਹੋ ਗਏ ਨੇ ਉਹੀ ਵੈਕਸੀਨ ਲੱਗੀ ਜਾ ਲਾਈ ਹੋਈ ਹੈ। ਸੁਣੋ, ਕੋਵੈਕਸੀਨ ਸਾਡੀ ਆਪਣੀ ਭਾਰਤੀ ਬਾਇਓਟੈਕ ਦੀ ਹੈਗੀ ਹੈ, ਲੇਕਿਨ ਜਿਹੜੀ ਕੋਵਾਸ਼ੀਲਡ ਹੈਗੀ ਹੈ ਇਹ UK ਦੀ ਉਸ 'ਤੇ ਹੈਗੀ ਹੈ, ਅਤੇ ਉਹ ਜਿਹੜੀਆਂ ਹੈਗੀਆਂ ਸਾਰੀਆਂ ਅਪਰੂਵਡ ਹੈਗੀਆਂ ਨੇ ਔਰ ਸਾਰਿਆਂ ਦੇ ਸੈਂਪਲ ਈਵਨ ਟੈਸਟ ਅਸੀਂ ਪਾਸ ਕੀਤੇ ਹੋਏ। ਅਕਾਲੀ ਦਲ ਸਾਫ਼ ਤੌਰ 'ਤੇ ਕਹਿ ਰਿਹਾ ਕਿ ਪੰਜਾਬ ਸਰਕਾਰ ਕੁਛ ਵੀ ਕਰਨ ਦੇ ਵਿੱਚ ਨਾਕਾਮ ਰਹੀ, ਪੰਜਾਬ ਸਰਕਾਰ ਤੁਸੀਂ ਦੇਖੋ, ਸੁਣੋ, ਤੁਸੀਂ ਸਾਰੇ ਬੰਦੇ ਪੱਤਰਕਾਰ ਹੋ, ਜਿੰਨਾ ਬਿਹਤਰ ਸਾਡੀ ਜਦੋਂ ਸ਼ੁਰੂਆਤ ਹੋਈ ਹੈ ਅਸੀਂ 300 ਟੈਸਟ ਕਰਦੇ ਸੀ, ਉਹ ਵੀ ਪੂਨੇ ਹੁੰਦਾ ਸੀ, ਅੱਜ ਅਸੀਂ 80,000 ਤੱਕ ਪਹੁੰਚ ਗਏ ਹਾਂ। ਇਹ ਪੰਜਾਬ ਸਰਕਾਰ ਕੁਛ ਨਹੀਂ ਕਰਦੀ, ਅੱਜ ਪੰਜਾਬ ਸਰਕਾਰ ਨੇ ਪੂਰਾ ਜਿਹੜਾ ਬੈੱਡ ਸੀਗੇ ਉਹ ਇੰਨੇ ਬਣਾ ਲਏ, ਆਕਸੀਜਨ ਪੂਰੀ ਕੀਤੀ, ਮੈਡੀਸਨ ਪੂਰੀ ਕੀਤੀ ਆ, ਜਿਹੜਾ ਡਾਕਟਰਾਂ ਦੀ ਘਾਟ ਸੀ, ਪੈਰਾਮੈਡੀਕਲ ਸਟਾਫ ਦੀ ਘਾਟ ਸੀ, ਉਹ ਸਾਰੀ ਭਰਤੀ ਕੀਤੀ ਹੈ ਪੰਜਾਬ ਸਰਕਾਰ ਨੇ, ਬਿਹਤਰ ਕੀਤਾ। ਜਿਹੜਾ ਅਕਾਲੀ ਦਲ ਆ ਉਹਦੇ 10 ਸਾਲਾਂ ਤੋਂ ਕਿੰਨੇ ਮੈਡੀਕਲ ਕਾਲਜ ਬਣਾਏ, ਕਿੰਨੇ ਹੋਸਪਿਟਲ, ਕਿੰਨੇ ਡਾਕਟਰ ਭਰਤੀ ਕੀਤੇ, ਮੈਨੂੰ ਰਿਕਾਰਡ ਦੇ ਰਹੇ, ਉਹਨਾਂ ਨੇ 1 ਹੀ ਭਰਤੀ ਕੀਤਾ। ਔਰ ਜਿਹੜੇ ਸਾਡੇ ਬੱਚੇ ਸੀ ਉਹਨਾਂ ਦਾ ਬਲਕਿ ਸੋਸ਼ਲ ਮੀਡੀਆ ਡਾਕਟਰ ਸੀ, ਉਹਨੂੰ 18 ਤਨਖਾਹ ਦਿੰਦੇ ਸੀ, ਅਸੀਂ 18 ਤੋਂ 53 ਸਾਲ ਲੈ ਕੇ ਗਏ ਹਾਂ, ਇਹ ਸਾਡੀ ਕੈਪਟਨ ਅਮਰਿੰਦਰ ਸਰਕਾਰ ਨੇ ਕੀਤਾ।